Question 1 to 7. True, false, not given. First, every country has protected areas or national parks. ਹਰ ਇੱਕ ਕੰਟਰੀ ਕੋਲ ਪ੍ਰੋਟੈਕਟਡ ਏਰੀਆਜ਼ ਤੇ ਨੈਸ਼ਨਲ ਪਾਰਕ ਹਨ। ਇਸ ਦੇ ਵਿੱਚ ਐਵਰੀ ਕੰਟਰੀ ਏਰੀਆਜ਼ ਔਰ ਨੈਸ਼ਨਲ ਪਾਰਕ ਕੀਵਰਡ ਹੈ। National parks, nature reserve, protected areas and sites of special scientific interest are an important part of the natural landscapes in most countries. National parks, nature reserve, protected areas ਤੇ ਜਿਹੜੀਆਂ ਸਾਈਟ ਹੁੰਦੀਆਂ ਨੇ ਸਪੈਸ਼ਲ ਸਾਇੰਟੀਫਿਕ ਇੰਟਰਸਟ ਦੀਆਂ, ਇਹ ਇੰਪੋਰਟੈਂਟ ਪਾਰਟ ਨੇ ਨੈਚੁਰਲ ਲੈਂਡਸਕੇਪਸ ਦੇ। ਬਟ ਇਨ ਮੋਸਟ ਕੰਟਰੀਜ਼ ਦੇ ਵਿੱਚ ਨੇ, ਸਾਰੀਆਂ ਦੇ ਵਿੱਚ ਨਹੀਂ ਹੈਗੇ। ਸੋ ਇੱਥੋਂ ਇਹ ਕਲੀਅਰ ਹੁੰਦਾ ਕਿ ਐਵਰੀ ਕੰਟਰੀ ਕੋਲ ਪ੍ਰੋਟੈਕਟਡ ਏਰੀਆਜ਼ ਔਰ ਨੈਸ਼ਨਲ ਪਾਰਕਸ ਨਹੀਂ। ਸੈਕੰਡ, ਕੰਟਰੀਜ਼ ਕੈਨ ਪ੍ਰੋਟੈਕਟ ਦੇਅਰ ਪਾਰਕਸ ਬਾਈ ਚੇਂਜਿੰਗ ਦੇਅਰ ਲਾਜ਼। ਕੰਟਰੀਜ਼ ਆਪਣੇ ਪਾਰਕਸ ਨੂੰ ਲਾਜ਼ ਚੇਂਜ ਕਰਕੇ ਬਚਾ ਸਕਦੀਆਂ ਹਨ। ਇਹਦੇ ਵਿੱਚ ਕੰਟਰੀਜ਼ ਔਰ ਲਾਜ਼ ਇਹ ਕੀਵਰਡ ਆ, ਪ੍ਰੋਟੈਕਟ ਕਰਨਾ ਆਪਦੇ ਪਾਰਕਸ ਨੂੰ। ਪੈਰਾਗ੍ਰਾਫ ਬੀ ਦੀ ਲਾਈਨ, No amount of legislation in any one country can protect against a worldwide problem. ਕਿਸੇ ਵੀ ਕੰਟਰੀ ਵਿੱਚ ਕੋਈ ਵੀ ਲੈਜੀਸਲੇਸ਼ਨ ਵਰਲਡ-ਵਾਈਡ ਪ੍ਰੋਬਲਮ ਤੋਂ ਬਚਾ ਨਹੀਂ ਸਕਦਾ। ਕਿ ਕੋਈ ਵੀ ਕਾਨੂੰਨ ਨਹੀਂ ਹੈਗਾ ਜਿਹੜਾ ਕਿਸੇ ਵੀ ਕੰਟਰੀ ਦੇ ਵਿੱਚ ਪ੍ਰੋਟੈਕਟ ਕਰ ਸਕਦਾ ਵਰਲਡ-ਵਾਈਡ ਪ੍ਰੋਬਲਮ ਤੋਂ। ਥਰਡ, ਇਹ ਪ੍ਰੋਟੈਕਟਡ ਏਰੀਆ ਔਰ ਪਾਰਕ ਕੈਨ ਕੰਟੇਨ ਮੈਨੀ ਡਿਫਰੈਂਟ ਇਕੋਸਿਸਟਮਸ। ਇੱਕ ਪ੍ਰੋਟੈਕਟਡ ਪਾਰਕ ਤੇ ਏਰੀਆ ਵਿੱਚ ਕਈ ਡਿਫਰੈਂਟ ਇਕੋਸਿਸਟਮ ਹੋ ਸਕਦੇ ਹਨ। Paragraph C, first line, each park or reserve is an ecosystem, he says. ਹਰੇਕ ਪਾਰਕ ਔਰ ਰਿਜ਼ਰਵ ਇੱਕ ਈਕੋਸਿਸਟਮ ਹੁੰਦਾ। ਐਂਡ ਦੀ ਲਾਰਜਰ ਰਿਜ਼ਰਵਸ ਸੱਚ ਐਜ਼ ਦੋਜ਼ ਇਨ ਕੈਨੇਡਾ, ਅਤੇ ਜਿਹੜੇ ਲਾਰਜਰ ਰਿਜ਼ਰਵ ਨੇ ਜਿਵੇਂ ਕੈਨੇਡਾ ਦੇ ਵਿੱਚ ਨੇ, may have several types of ecological subsystems within it. ਜਿਵੇਂ ਕੈਨੇਡਾ 'ਚ ਨੇ, ਉਹਨਾਂ ਦੇ ਵਿੱਚ ਸੈਵਰਲ ਟਾਈਪ ਦੇ ਈਕੋਲੋਜੀਕਲ ਸਬ ਸਿਸਟਮ ਹੋ ਸਕਦੇ ਨੇ। ਸੋ ਇੱਥੋਂ ਇਹ ਕਲੀਅਰਲੀ ਪਤਾ ਲੱਗਦਾ ਕਿ ਜਿਹੜੇ ਵੱਡੇ ਰਿਜ਼ਰਵ ਹੁੰਦੇ ਨੇ ਜਿਵੇਂ ਕੈਨੇਡਾ ਦੇ ਵਿੱਚ ਆ, ਉਹਦੇ ਵਿੱਚ ਕਈ ਸੈਵਰਲ ਗਾਹਾਂ ਇਕੋਲੋਜੀਕਲ ਸਬ ਸਿਸਟਮ ਹੋ ਸਕਦੇ ਨੇ। ਸੋ ਇਹ ਸਟੇਟਮੈਂਟ ਟਰੂ ਆ ਕਿ ਇੱਕ ਪ੍ਰੋਟੈਕਟਡ ਏਰੀਆ ਦੇ ਵਿੱਚ ਕਈ ਡਿਫਰੈਂਟ ਇਕੋਸਿਸਟਮ ਹੋ ਸਕਦੇ ਨੇ। ਨੈਕਸਟ ਫੋਰਥ, ਡੇਵਿਡ ਵੁਡਵਰਡ ਥਿੰਕਸ ਦੈਟ ਕੈਨੇਡੀਅਨ ਪਾਰਕਸ ਵਿਲ ਆਲ ਬੀ ਡਿਫਰੈਂਟ ਇਨ 90 years. ਡੇਵਿਡ ਵੁਡਵਰਡ ਸੋਚਦਾ ਕਿ ਕੈਨੇਡੀਅਨ ਪਾਰਕਸ ਆਉਣ ਵਾਲੇ 90 ਸਾਲਾਂ ਦੇ ਵਿੱਚ ਡਿਫਰੈਂਟ ਹੋਣਗੇ। ਇਹ ਨੋਟ ਗਿਵਨ ਆ ਬਿਕੋਜ਼ ਇਸ ਦੇ ਨਾਲ ਮਿਲਦਾ ਜੁਲਦਾ ਕਿਤੇ ਕੋਈ ਵੀ ਇਨਫੋਰਮੇਸ਼ਨ ਅਵੇਲੇਬਲ ਨਹੀਂ ਪੈਸਿਵ ਦੇ ਵਿੱਚ। ਫਿਫਥ, ਕੈਨੇਡਾ ਮੋਰ ਦੈਨ ਐਨੀ ਅਦਰ ਕੰਟਰੀ ਹੈਜ਼ ਫੈਲਟ ਦੀ ਇਫੈਕਟਸ ਆਫ ਗਲੋਬਲ ਵਾਰਮਿੰਗ। ਕੈਨੇਡਾ ਨੇ ਜ਼ਿਆਦਾ ਗਲੋਬਲ ਵਾਰਮਿੰਗ ਦੇ ਇਫੈਕਟਸ ਨੂੰ ਫੀਲ ਕੀਤਾ ਬਾਕੀ ਕੰਟਰੀਆਂ ਨਾਲੋਂ। ਪੈਰਾਗ੍ਰਾਫ ਡੀ ਦੇ ਵਿੱਚ ਇੱਕ ਕੈਨੇਡਾ ਤੇ ਗਲੋਬਲ ਵਾਰਮਿੰਗ ਦੇ ਇਫੈਕਟਸ ਦਾ ਰੈਫਰੈਂਸ ਆ। In effect, you lose the things you were not trying to protect. This effect has already been seen in Canada, where parks which once contained glaciers have seen the glaciers melted by global warming. ਇਸ ਦੇ ਵਿੱਚ ਸਿਰਫ ਇਹੀ ਦੱਸਿਆ ਇਸ ਦੇ ਇਫੈਕਟਸ ਆਲਰੇਡੀ ਕੈਨੇਡਾ ਦੇ ਵਿੱਚ ਦੇਖੇ ਗਏ। ਜਿਹੜੇ ਪਾਰਕਸ 'ਚ ਕਦੇ ਗਲੇਸ਼ੀਅਰ ਹੁੰਦੇ ਸਨ, ਦੇਖਿਆ ਗਿਆ ਕਿ ਗਲੇਸ਼ੀਅਰਸ ਮੈਲਟ ਹੋ ਗਏ ਗਲੋਬਲ ਵਾਰਮਿੰਗ ਕਾਰਨ। ਇਹ ਇਨਫੋਰਮੇਸ਼ਨ ਨਹੀਂ ਦਿੱਤੀ ਹੋਈ ਕਿ ਕੈਨੇਡਾ ਨੇ ਜ਼ਿਆਦਾ ਇਫੈਕਟ ਫੀਲ ਕੀਤੇ ਨੇ ਗਲੋਬਲ ਵਾਰਮਿੰਗ ਦੇ ਬਾਕੀ ਕੰਟਰੀਜ਼ ਦੇ ਨਾਲੋਂ। ਨਾ ਹੀ ਕਿਤੇ ਹਾਂ ਕਿਹਾ ਤੇ ਨਾ ਹੀ ਕਿਤੇ ਨਾ ਕਿਹਾ। ਸੋ ਇਹ ਕਲੀਅਰਲੀ ਆਪਾਂ ਦੱਸ ਨਹੀਂ ਸਕਦੇ, ਇਸੇ ਕਰਕੇ ਨੋਟ ਗਿਵਨ। ਸਿਕਸਥ, H2O works to protect wetlands everywhere. H2O ਹਰ ਜਗ੍ਹਾ ਵੈਟਲੈਂਡਸ ਨੂੰ ਪ੍ਰੋਟੈਕਟ ਕਰਨ ਦਾ ਕੰਮ ਕਰਦੀ ਆ। ਪੈਰਾਗ੍ਰਾਫ ਈ ਦੀ ਫਸਟ ਲਾਈਨ, Jenny Lindstrom, Chief Executive Officer of H2O, the charity which campaigns on an international level on behalf of mainland Europe's protected wetlands and wilderness areas, is even more pessimistic. Jenny Chief Executive ਹੈ H2O, ਇਹ ਚੈਰਿਟੀ ਕੈਂਪੇਨ ਕਰਦੀ ਹੈ ਇੰਟਰਨੈਸ਼ਨਲ ਪੱਧਰ 'ਤੇ ਮੇਨਲੈਂਡ ਯੂਰਪ ਦੇ ਵੈਟਲੈਂਡ ਵਾਈਲਡਰਨੈਸ ਏਰੀਆ ਦੀ ਤਰਫੋਂ। ਇਸ ਤੋਂ ਕਲੀਅਰਲੀ ਸਮਝ ਸਕਦੇ ਹਾਂ ਆਪਾਂ ਕਿ H2O ਸਿਰਫ ਮੇਨਲੈਂਡ ਯੂਰਪ ਤੇ ਵੈਟਲੈਂਡ ਦੀ ਤਰਫੋਂ ਹੀ ਕੰਮ ਕਰਦੀ ਹੈ ਜਾਂ ਕੈਂਪੇਨ ਕਰਦੀ ਹੈ, ਸਾਰੇ ਕਿਤੋਂ ਨਹੀਂ ਕੰਮ ਕਰਦੀ ਉਹਨੂੰ ਪ੍ਰੋਟੈਕਟ ਕਰਨ ਦੇ ਲਈ। ਇਸੇ ਰੀਜ਼ਨ ਕਰਕੇ ਇਹ ਸਟੇਟਮੈਂਟ ਫਾਲਸ ਆ। ਸੈਵਨਥ, ਸਮ ਪਾਰਟਸ ਆਫ ਦੀ ਵਰਲਡ ਵਿਲ ਫੀਲ ਦੀ ਰਿਜ਼ਲਟਸ ਆਫ ਗਲੋਬਲ ਵਾਰਮਿੰਗ ਮੋਰ ਦੈਨ ਅਦਰਸ।
ਵਰਲਡ ਦੇ ਸਮ ਪਾਰਟਸ ਗਲੋਬਲ ਵਾਰਮਿੰਗ ਦੇ ਜ਼ਿਆਦਾ ਰਿਜ਼ਲਟ ਫੀਲ ਕਰਨਗੇ ਬਾਕੀਆਂ ਨਾਲੋਂ। ਪੈਰਾਗ੍ਰਾਫ E ਦੀ 4th ਲਾਈਨ, she estimates that the most profound change is occurring in the northernmost parts in areas such as Finland, Greenland, Iceland and northern Russia, but adds that there is no place which will not suffer the effects of global warming. ਜੈਨੀ ਨੇ ਐਸਟੀਮੇਟ ਕੀਤਾ ਕਿ ਜ਼ਿਆਦਾ ਡੂੰਘਾ ਚੇਂਜ ਅਕਰ ਨਾਰਦਰਮੋਸਟ ਪਾਰਟਸ 'ਚ ਆ, ਜਿਵੇਂ ਫਿਨਲੈਂਡ ਹੋ ਗਿਆ, ਗ੍ਰੀਨਲੈਂਡ, ਆਈਸਲੈਂਡ, ਨਾਰਦਰਨ ਰਸ਼ੀਆ। ਪਰ ਉਹ ਇਹ ਵੀ ਐਡ ਕਰਦੀ ਹੈ ਕਿ ਕੋਈ ਵੀ ਅਜਿਹੀ ਪਲੇਸ ਨਹੀਂ ਹੋਊਗੀ ਜਿਹੜੀ ਗਲੋਬਲ ਵਾਰਮਿੰਗ ਦੇ ਇਫੈਕਟਸ ਤੋਂ ਸਫਰ ਨਹੀਂ ਕਰੂਗੀ। ਇਸ ਲਾਈਨ ਤੋਂ ਇਹ ਕਲੀਅਰ ਹੋ ਜਾਂਦਾ ਕਿ ਕੁਝ ਕੁ ਪਾਰਟ ਹੋਣਗੇ ਵਰਲਡ ਦੇ ਜਿਹੜੇ ਜ਼ਿਆਦਾ ਰਿਜ਼ਲਟ ਗਲੋਬਲ ਵਾਰਮਿੰਗ ਦੇ ਦੇਖਣਗੇ, ਜਿਵੇਂ ਆਪਣੇ ਕੋਲ ਫਿਨਲੈਂਡ, ਗ੍ਰੀਨਲੈਂਡ, ਆਈਸਲੈਂਡ, ਬਾਕੀਆਂ ਦੇ ਨਾਲੋਂ। ਸੋ ਇਹ ਸਟੇਟਮੈਂਟ ਟਰੂ ਆ। ਨੈਕਸਟ ਕੁਐਸਚਨ 8 to 13 ਕੰਪਲੀਟ ਦੀ ਸਮਰੀ ਬਿਲੋ। ਸਮਰੀ ਪੂਰੀ ਕਰਨੀ ਹੈ ਤੇ ਵਰਡਸ ਗਿਵਨ ਇਨ ਬਾਕਸ ਦੇ ਵਿੱਚ। 8th, there are dash in attempting to stop the effects of dash। ਕਿਸ ਦੇ ਇਫੈਕਟ ਨੂੰ ਰੋਕਣ ਦੀ ਕੋਸ਼ਿਸ਼ ਵਿੱਚ ਕੀ ਹੈ। ਪੈਰਾਗ੍ਰਾਫ F ਦੀ ਫਸਟ ਲਾਈਨ ਹੀ ਆ, the problems are manifold। ਪ੍ਰੋਬਲਮਸ ਕਈ ਗੁਣਾ ਨੇ। ਫਸਟ, it is difficult or impossible to predict which areas are most in need of help, that is which areas are in most danger। ਪਹਿਲਾਂ ਇਹ ਵੀ ਦੱਸਣਾ ਡਿਫਿਕਲਟ ਆ ਕਿ ਕਿਸ ਏਰੀਆ ਨੂੰ ਜ਼ਿਆਦਾ ਹੈਲਪ ਦੀ ਜ਼ਰੂਰਤ ਆ। ਹੁਣ ਇਸ ਪੈਰਾਗ੍ਰਾਫ ਦੇ ਵਿੱਚ ਸਾਰੇ ਪੈਸੇਜ ਦੇ ਵਿੱਚ ਗਲੋਬਲ ਵਾਰਮਿੰਗ ਦੀ ਗੱਲ ਹੋ ਰਹੀ ਆ ਅਤੇ ਕਿਸ ਨੂੰ ਰੋਕਣ ਦੇ ਲਈ ਪ੍ਰੋਬਲਮਸ ਬਹੁਤ ਨੇ। ਅਤੇ ਇੱਥੇ ਆ ਜਾਊਗਾ ਦੀ ਪ੍ਰੋਬਲਮਸ ਆਰ ਮੈਨੀਫੋਲਡ, ਦੇਅਰ ਆਰ ਮੈਨੀ ਪ੍ਰੋਬਲਮਸ ਇਨ ਅਟੈਂਪਟਿੰਗ ਟੂ ਸਟਾਪ ਦੀ ਇਫੈਕਟਸ ਆਫ ਗਲੋਬਲ ਵਾਰਮਿੰਗ। 1 is the problem of predicting change, another is lack of dash to change the situation। ਪਹਿਲੀ ਪ੍ਰੋਬਲਮ ਤਾਂ ਇਹ ਆ ਕਿ ਪ੍ਰੈਡਿਕਟ ਕਰਨਾ ਚੇਂਜ ਕੀ ਆ, ਉਹ ਔਖੀ ਆ। ਜਿਹੜਾ ਇੱਥੇ ਕਿਹਾ predicting climate change is even more unreliable than predicting the weather। Next, another is a lack of to change the situation। Situation ਨੂੰ change ਕਰਨ ਦੇ ਲਈ ਕਿਸ ਚੀਜ਼ ਦੀ ਕਮੀ ਆ। Secondly, there is a sense that governments in most areas are apathic towards a problem which may not manifest itself until long after that government's terms of office has come to an end in poor areas of course। ਇਹ ਵੀ ਸੈਂਸ ਆ ਕਿ ਗਵਰਨਮੈਂਟ ਨਾ ਅਪੈਥਿਕ ਆ ਇਸ ਪ੍ਰੋਬਲਮ ਪ੍ਰਤੀ। ਅਪੈਥਿਕ ਕੋਈ ਇੰਟਰਸਟ ਜਾਂ ਐਨਰਜੀ ਸ਼ੋਅ ਨਹੀਂ ਕਰਦੀ ਕੋਈ ਐਕਸ਼ਨ ਲੈਣ ਦੇ ਲਈ, ਅਤੇ ਉਹਨਾਂ ਚਿਰ ਤੱਕ ਸਾਹਮਣੇ ਨਹੀਂ ਆ ਸਕਦੀ, ਪ੍ਰਗਟ ਨਹੀਂ ਹੋ ਸਕਦੀ ਇਹ ਪ੍ਰੋਬਲਮ, ਜਿੰਨਾ ਚਿਰ ਤੱਕ ਪੂਅਰ ਰੀਜ਼ਨ ਦੇ ਵਿੱਚ ਗਵਰਨਮੈਂਟ ਦਾ ਕੰਮ ਕਰਨ ਦਾ ਟਾਈਮ ਖਤਮ ਨਹੀਂ ਹੁੰਦਾ। ਹਾਲੇ ਬਹੁਤ ਟਾਈਮ ਲੱਗ ਜਾਣਾ ਇਸ ਚੀਜ਼ ਦੇ ਵਿੱਚ। ਇਹ ਉਹਨਾਂ ਚਿਰ ਤੱਕ ਇਹ ਜਿਹੜੀ ਪ੍ਰੋਬਲਮ ਹੈ ਸਾਹਮਣੇ ਹੀ ਨਹੀਂ ਆਉਣੀ ਜਿੰਨਾ ਚਿਰ ਤੱਕ ਉਹਨਾਂ ਦਾ ਟਾਈਮਿੰਗ ਐਂਡ ਨਹੀਂ ਆਉਂਦੀ ਕੰਮ ਕਰਨ ਦੀ। ਸੋ ਇੱਥੋਂ ਆ ਜਾਊਗਾ ਗਵਰਨਮੈਂਟਲ ਵਿਲਿੰਗਨੈਸ ਨਹੀਂ ਹੈਗੀ। ਕਮੀ ਕਿੱਥੇ ਆ ਕਿ ਉਹਨਾਂ ਦਾ ਕੋਈ ਇੰਟਰਸਟ ਹੀ ਨਹੀਂ ਹੈਗਾ। ਸੋ 10th ਦੇ ਵਿੱਚ ਆ ਜਾਊਗਾ ਗਵਰਨਮੈਂਟਲ ਵਿਲਿੰਗਨੈਸ ਦੀ ਕਮੀ ਆ ਸਿਚੁਏਸ਼ਨ ਨੂੰ ਚੇਂਜ ਕਰਨ ਦੇ ਲਈ। ਅਤੇ ਮੋਸਟ ਗਵਰਨਮੈਂਟ ਦਾ ਜਿਹੜਾ ਇੰਟਰਸਟ ਆ ਪ੍ਰੋਬਲਮਸ ਦੇ ਵਿੱਚ ਲਿਮਿਟਡ ਆ, ਘੱਟ ਹੀ ਆ, ਬਿਕੋਜ਼ ਦੀ ਪ੍ਰੋਬਲਮ ਵਿਲ ਨਾਟ ਬਿਕਮ ਵੈਰੀ ਸੀਰੀਅਸ। ਇਹ ਇੱਥੋਂ ਹੀ ਪਤਾ ਲੱਗਦਾ ਕਿ ਜਿਹੜੀ ਪ੍ਰੋਬਲਮ ਆ ਉਹ ਆਪਦੇ ਆਪ ਨਾ ਪ੍ਰਗਟ ਨਹੀਂ ਹੋਣੀ ਜਿੰਨਾ ਚਿਰ ਤੱਕ ਜਿਹੜੀ ਗਵਰਨਮੈਂਟ ਆ ਉਹਦਾ ਕੰਮ ਪੂਰੇ ਰੀਜ਼ਨ ਦੇ ਵਿੱਚ ਚੱਲ ਰਿਹਾ। ਐਂਡ ਨੇਚਰ ਕੰਜ਼ਰਵੇਸ਼ਨ ਇਜ਼ ਲੋ ਔਨ ਦੀ ਲਿਸਟ ਆਫ ਪ੍ਰਾਇਓਰਟੀਜ਼ ਕੰਪੇਅਰ ਟੂ ਸੇ ਇੰਪਲੋਇਮੈਂਟ ਔਰ ਹੈਲਥ। ਬੇਸ਼ੱਕ ਨੇਚਰ ਕੰਜ਼ਰਵੇਸ਼ਨ ਗਵਰਨਮੈਂਟ ਦੀ ਪ੍ਰਾਇਓਰਟੀ ਲਿਸਟ 'ਚ ਇੰਪਲੋਇਮੈਂਟ ਅਤੇ ਹੈਲਥ ਤੋਂ ਬਾਅਦ ਆ। ਸੋ ਇੱਥੋਂ ਇਹ ਸਮਝਿਆ ਜਾ ਸਕਦਾ ਕਿ ਪ੍ਰੋਬਲਮ ਸੀਰੀਅਸ ਨਹੀਂ ਹੋਊਗੀ ਕਈ ਸਾਲਾਂ ਤੱਕ। ਨੈਕਸਟ 12th, one solution is both to keep an eye on the situation as it develops and to push for changes dash। ਇੱਕ ਸੋਲਿਊਸ਼ਨ ਇਹ ਆ ਕਿ ਅੱਖ ਰੱਖੋ ਸਿਚੁਏਸ਼ਨ 'ਤੇ ਇਹ ਕਿਵੇਂ ਡਿਵੈਲਪ ਹੁੰਦੀ ਆ ਅਤੇ ਚੇਂਜ ਨੂੰ ਪੁਸ਼ ਕਰਨਾ। ਪੈਰਾਗ੍ਰਾਫ F, Maria Clovel of Forest Life, an American conservation body, thinks that in the case of climate change the most we can realistically do is monitor the situation and allow the changes that we cannot prevent by lobbying government internationally to make the changes to the pollution laws। ਮਾਰੀਆ ਕਲੋਵਲ ਦੇ ਅਕੋਰਡਿੰਗ ਕਲਾਈਮੇਟ ਚੇਂਜ ਦੇ ਕੇਸ ਦੇ ਵਿੱਚ ਜਿਹੜਾ ਅਸਲੀ ਦੇ ਵਿੱਚ ਅਸੀਂ ਕਰ ਸਕਦੇ ਹਾਂ ਉਹ ਸਿਰਫ ਮੋਨੀਟਰ ਹੀ ਕਰ ਸਕਦੇ ਹਾਂ। ਮੋਨੀਟਰ ਇੱਥੇ ਲਿਖਿਆ ਹੋਇਆ ਕੀਪ ਐਨ ਆਈ, ਦੇਖਣਾ, ਅਤੇ ਮੋਨੀਟਰ ਦਾ ਮਤਲਬ ਕਿ ਦੇਖ ਰੇਖ ਕਰਨਾ, ਅਤੇ ਅਲਾਓ ਕਰਨਾ ਚੇਂਜਸ ਨੂੰ ਜਿਨ੍ਹਾਂ ਨੂੰ ਅਸੀਂ ਪ੍ਰੀਵੈਂਟ ਨਹੀਂ ਕਰ ਸਕਦੇ।
while lobbying government internationally to make changes to pollution laws। ਇਸ ਦੌਰਾਨ ਗਵਰਨਮੈਂਟ ਕਮਿਊਨੀਕੇਟ ਕਰਨ ਇੰਟਰਨੈਸ਼ਨਲੀ ਪੋਲਿਊਸ਼ਨ ਲਾਸ ਨੂੰ ਚੇਂਜ ਕਰਨ ਦੇ ਲਈ। ਇੱਥੇ ਲੌਬਿੰਗ ਦਾ ਮਤਲਬ ਆਪਾਂ ਕਮਿਊਨੀਕੇਸ਼ਨ, ਡਾਇਰੈਕਟਲੀ ਕਮਿਊਨੀਕੇਸ਼ਨ ਕਰਨਾ, ਕਿ ਉਹ ਕਮਿਊਨੀਕੇਟ ਕਰਨ ਕਿ ਜਿਹੜੀਆਂ ਚੇਂਜਸ ਨੇ ਜਾਂ ਲਾਜ਼ ਦੇ ਵਿੱਚ ਜੋ ਵੀ ਚੇਂਜ ਕਰਦੇ ਨੇ ਉਹ ਪੂਰੇ ਅੰਤਰਰਾਸ਼ਟਰੀ ਪੱਧਰ 'ਤੇ ਕਰਨ। ਸੋ ਇੱਥੋਂ ਆਪਾਂ ਸਮਝ ਸਕਦੇ ਹਾਂ ਪੁਸ਼ ਚੇਂਜਸ ਇੰਟਰਨੈਸ਼ਨਲੀ, ਜਿਹੜੀਆਂ ਚੇਂਜਸ ਨੇ ਲਾਜ਼ ਦੇ ਵਿੱਚ। Even if we do this, the problem is not going to dash, since it takes a considerable time for global warming to happen। ਜੇ ਅਸੀਂ ਐਵੇਂ ਕਰ ਵੀ ਲੈਂਦੇ ਤਾਂ ਇਹ ਪ੍ਰੋਬਲਮ ਕੀ ਨਹੀਂ ਹੋਊਗੀ, ਕਿੱਥੇ ਨਹੀਂ ਜਾਊਗੀ, ਸਿੰਸ ਗਲੋਬਲ ਵਾਰਮਿੰਗ ਨੂੰ ਹੋਣ ਲਈ ਕਾਫੀ ਟਾਈਮ ਲੱਗਦਾ। ਪੈਰਾਗ੍ਰਾਫ ਜੀ ਦੀ ਫਸਟ ਲਾਈਨ, ਸਰਟਨਲੀ ਕਲਾਈਮੇਟ ਚੇਂਜ ਇਜ਼ ਨਾਟ ਗੋਇੰਗ ਟੂ ਗੋ ਅਵੇ ਓਵਰਨਾਈਟ। ਸਰਟਨਲੀ ਕਲਾਈਮੇਟ ਚੇਂਜ ਰਾਤੋਂ ਰਾਤ ਦੂਰ ਨਹੀਂ ਹੋਣ ਵਾਲਾ। It is estimated that fossil fuels burnt in 1950s will still be affecting our climate in another 30 years. So the changes will continue for some time after that if we want to protect the remnants of our wild landscape for future generation. The impetus for change must come from the governments of the world। ਇਹ ਵੀ ਐਸਟੀਮੇਟ ਲਾਇਆ ਗਿਆ ਕਿ ਜਿਹੜੇ ਫੋਸਲ ਫਿਊਲ 1950 ਦਸ਼ਕ ਦੇ ਦੌਰਾਨ ਬਰਨ ਕੀਤੇ ਗਏ ਸੀ ਉਹ ਵੀ 30 ਸਾਲਾਂ ਤੱਕ ਇਫੈਕਟ ਕਰਨਗੇ ਆਪਣੇ ਕਲਾਈਮੇਟ ਨੂੰ। ਅਤੇ ਜੇ ਅਸੀਂ ਚੇਂਜਸ ਨੂੰ ਚਾਹੁੰਦੇ ਹਾਂ ਕਿ ਇਹ ਹੋਣ, ਪਹਿਲੀ ਗੱਲ ਤਾਂ ਰਾਤੋਂ ਰਾਤ ਹੋਣੀ ਨਹੀਂ, ਇਹ ਕੰਟੀਨਿਊ ਕਰਨਗੇ, ਥੋੜ੍ਹੇ ਸਮੇਂ ਤੱਕ ਇਹਨਾਂ ਦਾ ਅਸਰ ਰਹੂਗਾ। ਸੋ ਇੱਥੋਂ ਆਪਾਂ ਸਮਝ ਸਕਦੇ ਹਾਂ ਕਿ ਜੇ ਅਸੀਂ ਅੱਜ ਵੀ ਕੁਛ ਕਰ ਲੈਂਦੇ ਹਾਂ, ਇਹਦੀ ਰੋਕਥਾਮ ਕਰ ਲੈਂਦੇ ਹਾਂ, ਤਾਂ ਜਿਹੜੇ ਚੇਂਜਸ ਨੇ ਉਹ ਹੋਣੇ ਕੰਟੀਨਿਊ ਹੀ ਰਹਿਣਗੇ, ਇਹ ਰਾਤੋਂ ਰਾਤ ਨਹੀਂ ਜਾਊਗਾ। Next, question 14 to 15. 14. All areas of the world are likely to be affected by global climate change। ਕਿਸ ਪੈਰਾਗ੍ਰਾਫ ਦੇ ਵਿੱਚ ਇਨਫੋਰਮੇਸ਼ਨ ਆ ਜਾਂ ਇਹ ਸੰਭਾਵਨਾ ਕਿ ਸਾਰੇ ਏਰੀਆਸ ਵਰਲਡ ਦੇ ਇਫੈਕਟਡ ਹੋਣਗੇ ਗਲੋਬਲ ਚੇਂਜ ਤੋਂ। ਪੈਰਾਗ੍ਰਾਫ ਈ ਦੇ ਵਿੱਚ ਜੈਨੀ ਲਿੰਡਸਟ੍ਰੋਮ ਨੇ ਐਸਟੀਮੇਟ ਕੀਤਾ ਸੀ ਮੋਸਟ ਪ੍ਰੋਫਾਊਂਡ ਚੇਂਜ ਇਜ਼ ਅਕਰਿੰਗ ਇਨ ਦੀ ਨਾਰਥਰਨ ਮੋਸਟ ਪਾਰਟਸ in areas such as Finland, Greenland, Iceland and northern Russia, but adds that there is no place which will not suffer the effects of global warming। Most profound ਗੰਭੀਰ changes northern most parts ਨੇ, ਜਿਵੇਂ ਫਿਨਲੈਂਡ, ਗ੍ਰੀਨਲੈਂਡ, ਆਈਸਲੈਂਡ ਤੇ ਨਾਰਦਰਨ ਰਸ਼ੀਆ। ਪਰ ਇਹ ਵੀ ਐਡ ਕੀਤਾ there is no place which will not suffer the effects of the global warming। ਕੋਈ ਵੀ ਪਲੇਸ ਨਹੀਂ ਜੋ ਗਲੋਬਲ ਵਾਰਮਿੰਗ ਦੇ ਇਫੈਕਟਸ ਨੂੰ ਸਫਰ ਨਹੀਂ ਕਰੂਗੀ। ਸੋ ਇੱਥੇ ਇਨਫੋਰਮੇਸ਼ਨ ਅਵੇਲੇਬਲ ਆ ਪੈਰਾਗ੍ਰਾਫ ਈ ਦੇ ਵਿੱਚ। 15. Remedies for global warming will not reverse these trends immediately। ਕਿਸ ਪੈਰਾਗ੍ਰਾਫ ਦੇ ਵਿੱਚ ਇਹ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜੇ ਉਪਾਅ ਸਾਡੇ ਕੋਲ ਗਲੋਬਲ ਵਾਰਮਿੰਗ ਦੇ ਹਨ ਉਹ ਇਮੀਡੀਏਟਲੀ, ਤੁਰੰਤ ਇਸ ਦੇ ਟ੍ਰੈਂਡਸ ਨੂੰ ਉਲਟ ਨਹੀਂ ਕਰੂਗਾ, ਕਿ ਗਲੋਬਲ ਵਾਰਮਿੰਗ ਨੂੰ ਜਦੀ ਨਹੀਂ ਖਤਮ ਕਰੂਗਾ। ਪੈਰਾਗ੍ਰਾਫ ਜੀ ਦੇ ਵਿੱਚ ਇਹ ਇਨਫੋਰਮੇਸ਼ਨ ਆ ਕਿ ਜਿਹੜਾ ਕਲਾਈਮੇਟ ਚੇਂਜ ਆ ਉਹ ਰਾਤੋਂ ਰਾਤ ਨਹੀਂ ਜਾਊਗਾ। ਇਹ ਐਸਟੀਮੇਟ ਕੀਤਾ ਸੀ ਜਿਹੜੇ ਫੋਸਲ ਫਿਊਲ ਅਸੀਂ 1950 ਦਸ਼ਕ ਦੌਰਾਨ ਬਰਨ ਕੀਤੇ ਸੀ ਉਹਨਾਂ ਦਾ ਇਫੈਕਟ 30 ਸਾਲਾਂ ਤੱਕ, ਅਨਦਰ 30 ਸਾਲਾਂ ਤੱਕ ਰਹੂਗਾ, ਅਤੇ ਜਿਹੜੀਆਂ ਚੇਂਜਸ ਨੇ ਉਹ ਕੰਟੀਨਿਊ ਹੋਣਗੀਆਂ ਕੁਝ ਸਮੇਂ ਤੱਕ। ਸੋ ਇੱਥੇ ਹੀ ਇਨਫੋਰਮੇਸ਼ਨ ਗਿਵਨ ਆ ਗਲੋਬਲ ਵਾਰਮਿੰਗ ਦੇ ਲਈ ਜੋ ਵੀ ਰੈਮਡੀਜ਼ ਨੇ, ਉਪਾਅ ਨੇ, ਉਹ ਤੁਰੰਤ ਹੀ ਉਸਦੇ ਟ੍ਰੈਂਡਸ ਨੂੰ ਰਿਵਰਸ ਨਹੀਂ ਕਰ ਸਕਦੀ। ਇਸੇ ਪੈਰਾਗ੍ਰਾਫ ਦੇ ਵਿੱਚ ਇਹ ਕਿਹਾ।